हाँ जी, सत श्री अकाल जी। सब तो पहला तुहाडा स्वागत है जी अपने YouTube चैनल ते दोस्तों अज आपां गल करांगे छिक बारे। जिद्दां कि अपने कोई भी घरों बंदा निकल रहा काम करन ते उहनूं मौके ते जेकर छिक आ जाए जां अपने किसी भी बंदे नूं छिक आ जाए तां अपने घर दे कहिंदे आ तूं यार 2 मिनट ठहर जा, 4 मिनट ठहर जा, क्योंकि हुण इहनूं छिक आ गई आ ते एक अपशगन कलैणपना हो गया ते तेरा काम नहीं बनना। सो ये बहुत ही गलत गल आ। इहनूं एक अंध विश्वास फैलाया जा रहा ते एक कलैणपना। सो ये ਜਿਹੜੇ ਕਾਰਨ ਆ ਵੀ ਛਿੱਕ ਜਿਹੜੀ ਆਪਣੇ ਸਰੀਰ ਲਈ ਇੱਕ ਲਾਹੇਵੰਦ ਹੁੰਦੀ ਆ, ਇਹ ਕਿੱਦਾਂ ਲਾਹੇਵੰਦ ਹੁੰਦੀ ਆ ਜੋ ਵਿਗਿਆਨੀਆਂ ਸਿੱਧ ਕੀਤਾ ਹੈ ਡਾਕਟਰਾਂ ਨੇ, ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੁਣ ਦੱਸਦੇ ਆ। ਦੋਸਤੋ ਜਿੱਦਾਂ ਹੁਣ ਛਿੱਕ ਆਪਾਂ ਨਾਕਰਾ ਸਾਹ ਲੈਨੇ, ਜੇਕਰ ਆਪਣੇ ਨਾਕਰਾ ਕੋਈ ਵੀ ਧੂਲ ਦਾ ਕਣ ਆਪਣੇ ਅੰਦਰ ਚਲਾ ਜਾਂਦਾ ਵਾ ਤਾਂ ਆਪਣੇ ਫੇਫੜੇ ਇੱਕਦਮ ਪ੍ਰੈਸ਼ਰ ਪੈਦਾ ਕਰਦੇ ਆ ਤੇ ਜਿਹੜਾ ਉਹ ਧੂਲ ਵਾਲਾ ਕਣ ਆ ਉਹ ਛਿੱਕ ਬਣ ਕੇ ਬਾਹਰ ਆ ਜਾਂਦਾ। ਯਾਨੀ ਕਿ ਛਿੱਕ ਜਦੋਂ ਆਉਂਦੀ ਆ ਉਹਦਾ ਧੂਲ ਵਾਲਾ ਕਣ ਬਾਹਰ ਆ ਜਾਂਦਾ ਵਾ। ਤੇ ਜੇਕਰ ਹੁਣ ਦੂਸਰਾ ਕਾਰਨ, ਜੇਕਰ ਕਿਸੇ ਬੰਦੇ ਨੂੰ ਜ਼ੁਕਾਮ ਹੋ ਜਾਏ, ਬਲਗਮ ਆਉਂਦੀ ਹੋਵੇ ਤੇ ਉਸ ਕਾਰਨ ਬੰਦੇ ਨੂੰ ਛਿੱਕ ਆਉਂਦੀ ਆ, ਜਾਂ ਬੰਦੇ ਨੱਕ ਵਿੱਚ ਸੋਜ ਹੋ ਜਾਏ ਤਾਂ ਵੀ ਛਿੱਕ ਆਉਂਦੀ ਆ, ਜਾਂ ਬੰਦੇ ਨੂੰ ਠੰਡ ਹੋ ਜਾਏ ਤਾਂ ਵੀ ਛਿੱਕ ਆਉਂਦੀ ਆ। ਬਾਕੀ ਆਪਣੇ ਲੋਕਾਂ ਨੇ ਅੰਧ ਵਿਸ਼ਵਾਸ ਫੈਲਾਇਆ ਹੋਇਆ ਵਾ। ਇਹੋ ਲੋਕ ਦੱਸਦੇ ਕਿ ਆਪਣੇ ਪੁਰਾਣੇ ਬਜ਼ੁਰਗ ਕਹਿੰਦੇ ਸੀ ਛਿੱਕ ਆ ਗਈ ਤਾਂ ਤੇਰਾ ਕੰਮ ਨਹੀਂ ਬਣਨਾ, ਉਹ ਹੋ ਗਿਆ, ਜੇ ਹੋਗਾ, ਇਦਾਂ ਨਹੀਂ ਬਣਨਾ। ਅਸਲ ਦੇ ਵਿੱਚ ਛਿੱਕ ਆਉਣਾ ਸਰੀਰ ਲਈ ਲਾਹੇਵੰਦ ਹੁੰਦਾ, ਜੋ ਕਿ ਵਿਗਿਆਨੀਆਂ ਸਿੱਧ ਕੀਤਾ ਹੋਇਆ ਵਾ। ਇਹ ਕੋਈ ਕਲਿਆਣਪੁਣਾ ਨਹੀਂ ਆਪਣੇ ਸਰੀਰ ਲਈ।